ਆ ਗਿਆ ਬੰਦਾ। ਆ ਕੇ ਸਲਾਮ ਇੰਝ ਲਿਆ ਜਿਵੇਂ ਜਾਂਦੇ ਹੁੰਦੇ। ਉਹਦੇ ਮੂੰਹ ਲਪੇਟਿਆ ਹੋਇਆ ਮਸ਼ਕੂਕ ਲੱਗੀ ਜਾਂਦਾ ਹੈ। ਅੱਛਾ ਚੈੱਕ ਹੋ ਰਹੀ ਸ਼ਾਇਦ। ਦੁਕਾਨਦਾਰ ਬੱਚਾ ਯਾਰ ਦੇਖ ਕੇ ਆਏ ਵੀ ਦੁਕਾਨ ਤੇ ਕੋਈ ਹੈਗਾ ਨਹੀਂ, ਚੱਲੀਏ। ਉਸਤਾਦ ਨਹੀਂ ਹੋਣਾ, ਬੱਚਾ ਹੋਣਾ ਕੋਈ। ਸਮਾਨ ਆਇਲ ਵਗੈਰਾ ਚੈੱਕ ਕਰ ਰਹੇ ਆ। ਮੋਟਰਸਾਈਕਲਾਂ ਦੀ ਦੁਕਾਨ ਆ ਸ਼ਾਇਦ, ਹੈ ਨਾ? ਹਾਂ। ਵਾਹ। ਅੱਛਾ ਖੜੇ ਆਂਦਾ ਜਿਵੇਂ ਇਹਨਾਂ ਦੀ ਆਪਣੀ ਜ਼ਾਤੀ ਦੁਕਾਨ ਹੀ ਹੁੰਦੀ ਹੈ। ਸ਼ਹਿਰ ਵੇਖੀ ਜਾਂਦਾ। ਕੁਛ ਲੈਣ ਦੇ ਬਹਾਨੇ ਆਉਂਦੇ ਆ। ਤੇ ਹੋਰ ਕੀ ਭਾਈ, ਏਦਾਂ ਹੀ ਕਰਦੇ ਨੇ। ਉਹ ਪਿੱਛੋਂ ਕੋਈ ਚੀਜ਼ ਚੱਕ ਕੇ ਲੈ ਗਿਆ ਓਏ। ਚੈੱਕ ਕਰੋ ਯਾਰ ਇਸ ਬੰਦੇ ਨੇ। ਤੁਸੀਂ ਨਾ ਇੱਕ ਨੇ ਆਰੇ ਲਾ ਰਿਹਾ ਗੱਲਾਂ 'ਚ, ਇੱਕ ਪਿੱਛੋਂ ਚੀਜ਼ਾਂ ਚੱਕੀ ਜਾਂਦਾ। ਵੇਖ ਉਹਨੂੰ ਉਹ ਇੱਕ ਹੋਰ ਪਕੜਾਤਾ, ਪਿੱਛੇ ਲੁਕੋ ਲਿਆ। ਉਹ ਚੱਕ ਕੇ ਲੈ ਗਿਆ। ਅੱਛਾ ਇੱਕ ਨੇ ਆਰੇ ਲਾਇਆ ਹੋਇਆ, ਬੱਚੇ ਨੂੰ ਗੇੜਾ ਦੇਈ ਜਾਂਦੇ। ਹੋਰ ਕੁਛ ਵੀ ਨਹੀਂ ਯਾਰ। ਕਿੰਨੀ ਸਿਆਸਤ ਨਾ ਆਏ ਯਾਰ। ਗਰੀਬ ਦਾ ਕੋਈ ਅਹਿਸਾਸ ਹੀ ਨਹੀਂ। ਸਹੀ ਗੱਲ ਹੈ ਯਾਰ। ਇਸ ਦੌਰ 'ਚ ਕੌਣ ਅਹਿਸਾਸ ਕਰਦਾ ਕਿਸੇ ਦਾ ਭਾਈ। ਉਹ ਫੜ ਲਿਆ। ਉਹ ਮਾਰੀ ਜਾਂਦੇ ਗਰੀਬ ਨੂੰ, ਬੰਨੀ ਜਾਂਦੇ। ਕਿਸੇ ਨੇ ਦੇਖਿਆ ਵੀ ਕੋਈ ਨਹੀਂ ਇੰਨੇ ਚਿਰ ਦੇ ਵਿੱਚ। ਬੈਗ ਵੀ ਚੱਕ ਲਿਆ। ਸਮਾਨ ਹੁਣ ਤੱਕ ਕੀ ਪਾਉਂਦੇ ਬੈਗ 'ਚ। ਉਹਨਾਂ ਨੂੰ ਜੋ ਚੀਜ਼ ਲੱਭੀ ਉਹਨਾਂ ਨੇ ਬੈਗ 'ਚ ਪਾਈ ਜਾਣੀ ਬਸ। ਇੱਕ ਨੇ ਪੜਿਆ ਹੋਇਆ ਤੇ ਇੱਕ ਸਮਾਨ ਚੱਕੀ ਜਾ ਰਿਹਾ। ਬਸ ਕਿ ਹੋ ਗਿਆ ਦੁਕਾਨ ਦਾ ਸਫਾਇਆ। ਹੋਰ ਮਾਲਕ ਛੱਡ ਕੇ ਜਾਵੇ ਬੱਚੇ ਨੂੰ ਇਕੱਲਾ। ਇੱਕ ਨੇ ਫੜਿਆ ਹੋਇਆ ਬੱਚੇ ਨੂੰ। ਇੱਕ ਲੱਗਾ। ਅੱਛਾ ਉਹਨੂੰ ਸਮਝ ਨਹੀਂ ਆ ਰਹੀ ਕੀ ਚੱਕਾ ਯਾਰ ਨਾ ਕੁਛ ਪਿਆ। ਬੈਗ ਜਿਹੜਾ ਭਰ ਕੇ ਜਾਣਗੇ। ਤੇ ਹੋਰ ਕੀ, ਉਹ ਆਇਲ ਉਲ ਚੱਕ ਲਿਆ, ਹੋਰ ਵੀ ਸਮਾਨ ਚੱਕ ਲਿਆ ਜ਼ਰੂਰਤ ਦਾ ਨੇ ਪਾ ਲਿਆ। ਤਲਾਸ਼ੀ ਤਲੂਸ਼ੀ ਵੀ ਲੈ ਲਈ ਇਹਦੀ ਹੈ। ਚੱਲੇ ਮੇਰਾ ਖਿਆਲ ਹੈ ਨਾ। ਹੁਣ ਬੰਨੀ ਜਾਂਦੇ ਓਏ, ਹੱਥ ਪਿੱਛੇ ਕਰੀ ਜਾਂਦੇ। ਬੰਦ ਤਾਂ ਕਰੇ ਵਿਚਾਰੇ ਨੂੰ। ਚੱਲੇ ਉਹ ਚਾਬੀ ਲੈ ਲਈ, ਚੱਲੇ ਪਈ। ਅੱਛਾ ਬਾਹਰ ਵੀ ਦੇਖਦੇ ਕਿਸੇ ਨੂੰ ਸ਼ੱਕ ਨਾ ਹੋਵੇ। ਹਾਂ ਉਹਨਾਂ ਹੀ ਲੈ ਕੇ ਜਾਣਗੇ ਜਿਹੜੇ ਵੀ ਮਿਲ ਗਏ ਬਾਹਰੋਂ। ਜਿਹੜਾ ਕੰਮ ਕਰਾਉਣ ਆਇਆ ਹੋਇਆ ਉਹਦਾ ਤਾਂ ਮੋਟਰਸਾਈਕਲ ਗਿਆ। ਤੇ ਹੋਰ ਕੀ, ਉਹ ਨਹੀਂ ਬੰਨਿਆ ਨਹੀਂ ਸੀਗਾ।